ਤਾਏ ਹੁਣਾਂ ਦੀ ਕੁੜੀ ਦਾ ਤੇ ਮੇਰੇ ਖਿਆਲ ਨਾਲ ਖਰੇ ਪ੍ਰਾਈਵੇਟ ਨੌਕਰੀ ਕਰਦਾ ਸੀ। ਆਹੋ ਤੇ ਪ੍ਰਾਈਵੇਟ ਹੀ। ਇਹ ਕੌਣ ਭਾਬੀ ਜੀ? ਲੈ ਮੁਸਕਾਨ, ਤੈਨੂੰ ਪਤਾ ਹੀ ਨਹੀਂ ਤੇ ਰਿਸ਼ਤੇ ਦੀ ਗੱਲ ਚੱਲਣ ਦੀ ਆ। ਤੇ ਸੋਨਾ ਵੀ ਤਾਏ ਹੁਣਾਂ ਨੇ ਘਰੇ 8 ਤੋਲੇ ਪਾਇਆ ਹੈਗਾ, ਇਹ ਕਹਿਣ ਦੇ 12 ਤੋਲੇ ਪਾਉਣਾ ਆ। ਤੇ ਉਹ ਸੋਚਣੀ ਪੈਂਦੇ ਪੈਸੇ ਦਾ ਪ੍ਰਬੰਧ ਕਿੱਦਾਂ ਕਰਨਾ ਵਾ। ਪ੍ਰਬੰਧ ਵੀ ਹੋ ਜਾਊਗਾ, 10 ਲੱਖ ਤੁਹਾਡੇ ਕੋਲ ਪਿਆ ਹੀ ਆ। ਅੱਛਾ, ਉਹ ਪੈਸੇ ਦੇ ਨਾ ਟੈਨਸ਼ਨ ਲਓ ਤੁਸੀਂ। ਆਹ ਮੈਂ ਸੋਚਣ ਡਿਆ ਵਾਂ ਵੀ 20-25 ਲੱਖ ਰੁਪਏ ਦਾ ਆਪਾਂ ਲੈ ਲੈਂਦੇ ਲੋਨ। ਹਾਂਜੀ ਹਾਂਜੀ, ਤੇ ਵਿਆਹ ਕਰਾਂਗੇ ਪੂਰਾ ਧੂਮ ਧਾਮ ਨਾਲ, ਜਿਹੜਾ ਪੂਰਾ ਸ਼ਹਿਰ ਖੜ ਖੜ ਕੇ ਵੇਖੇ। ਬਿਲਕੁਲ ਬਿਲਕੁਲ ਭਾਈ, ਮੇਰਾ ਇੱਕ ਦੋਸਤ ਦੱਸਦਾ ਪਿਆ ਸੀ, ਉਹ ਕਹਿੰਦਾ ਫਾਈਨੈਂਸ ਵਾਲੇ ਹੈਗੇ ਆ ਇੱਕ। ਅੱਛਾ, ਆਂਦਾ ਉਹ ਕਰ ਦੇਣਗੇ ਤੁਹਾਡਾ ਕੰਮ। ਸੋ ਸਰਦਾਰ ਸਾਹਿਬ, 25 ਲੱਖ ਤੁਹਾਨੂੰ ਕਰ ਤਾਂ ਦੇਵਾਂਗੇ, ਪਰ ਉਹਦੀ ਛੋਟੀ ਵਾਸਤੇ ਤੁਸੀਂ ਕੀ ਗਹਿਣੇ ਰੱਖੋਗੇ ਫਿਰ ਸਾਡੇ ਕੋਲ? ਲੋਨ ਅਪਰੂਵ ਹੋਣ ਤੋਂ ਬਾਅਦ ਭੈਣ ਦਾ ਵਿਆਹ ਵੀ ਹੋ ਜਾਂਦਾ ਆ, ਅਤੇ ਵਿਆਹ ਤੋਂ 1 ਮਹੀਨੇ ਬਾਅਦ ਕੀ ਹੁੰਦਾ ਆ ਆਓ ਦੇਖਦੇ ਹਾਂ। ਕੀ ਗੱਲ ਹੋ ਗਈ ਗਗਨ ਬੇਟਾ, ਸਿਰ ਬੜਾ ਸੁੱਟਿਆ, ਕੀ ਗੱਲ ਹੋ ਗਈ ਆ? ਡੈਡੀ ਜੀ, ਤੁਹਾਨੂੰ ਤਾਂ ਪਤਾ ਹੀ ਆ, ਸਵੇਰ ਦੀਆਂ ਖਬਰਾਂ ਚੱਲਣ ਹੀ ਡਈਆਂ। ਸਾਡੀ ਕੰਪਨੀ ਨੇ ਕੁਝ ਬੰਦੇ ਕੱਢੇ ਸੀ, ਲੋਕਡਾਊਨ ਕਰਕੇ ਸਾਰਾ ਕੰਮ ਬੰਦ ਹੋ ਗਿਆ, ਅਤੇ ਉਹ ਲਿਸਟ ਵਿੱਚ ਮੇਰਾ ਵੀ ਨਾਂ ਆ ਗਿਆ। ਹੈਂ, ਤੇਰਾ ਵੀ ਨਾਂ ਆ ਗਿਆ? ਉਹ ਤੁਹਾਨੂੰ ਤਾਂ ਪੈਸਿਆਂ ਦੀ ਲੋੜ ਬੜੀ ਆ, ਕਿੱਦਾਂ ਕਿੱਦਾਂ ਲੱਥਣੀਆਂ ਛੱਡੀਆਂ। ਡੈਡੀ ਜੀ, ਹਾਂ ਮੈਡਮ, ਗੱਲ ਕਰਨੀ ਸੀ ਤੁਹਾਡੇ ਨਾਲ ਕੋਈ। ਕਰੋ, ਕਿਹੜੀ ਗੱਲ? ਡੈਡੀ ਜੀ, ਤੁਸੀਂ ਖਬਰਾਂ 'ਚ ਸੁਣੀਆਂ ਹੀ ਹੋਣੀਆਂ, ਲੋਕਡਾਊਨ ਲੱਗ ਗਿਆ। ਆਹੋ, ਤੁਸੀਂ ਸੁਣਨੀ। ਸਾਡੀ ਕੰਪਨੀ ਨੇ ਡੈਡੀ ਜੀ ਕਾਫੀ ਬੰਦੇ ਕੱਢਦੇ ਕੰਪਨੀ 'ਚੋਂ, ਉਹਦੇ ਵਿੱਚ ਮੇਰਾ ਵੀ ਨਾਂ ਆ। ਹੈ, ਤੇਰਾ ਵੀ ਨਾਂ ਸੀ? ਰਾਜੂ, ਰਾਜੂ ਕੀ ਹੋ ਗਿਆ? ਚੱਲ ਉੱਠ, ਅੰਦਰ ਚੱਲ। ਕੀ ਹੋ ਗਿਆ? ਵਧਾਈ ਹੋਵੇ। ਹਾਂਜੀ, ਮੈਂ ਤਾਂ ਟੈਨਸ਼ਨ ਲੈ ਗਿਆ, ਮੈਂ ਪਤਾ ਨਹੀਂ ਕਿਹੜੀ ਗੱਲੋਂ ਬੇਹੋਸ਼ ਹੋ ਗਈ। ਚੱਲ ਮੰਮੀ ਹੋਣਾ ਨੂੰ ਵਧਾਈ ਦਿੰਦਾ, ਦਾਦੀ ਬਣਨ ਵਾਲੇ ਜੇ ਤੁਸੀਂ। ਹਾਂਜੀ, ਮੈਂ ਵੀ ਮੇਰੇ ਤੇ ਮੰਮੀ ਨੂੰ ਫੋਨ ਕਰਦੀ ਹਾਂ ਕਿ ਤੁਸੀਂ ਨਾਨੀ ਨਾਨਾ ਬਣਨ ਵਾਲੇ ਜੇ। ਹਾਂਜੀ ਹਾਂਜੀ, ਕਰਦੇ। ਸੱਚ ਗਗਨ, ਜਿਹੜੇ ਡਾਕਟਰ ਨੇ ਟੈਸਟ ਕਿਹਾ ਸੀ ਤੇ ਉਹਦੇ ਲਈ ਤੁਸੀਂ ਮਨਾ ਕਾਹਤੋਂ ਕਰ ਦਿੱਤਾ ਸੀ? ਯਾਰ, ਟੈਸਟ ਤੇ ਜ਼ਰੂਰੀ ਹੀ ਕਰਾਉਣੇ ਵੀ ਹੈਗੇ ਆਪਾਂ,
पर उस वक्त मेरे को कोई पैसा है नहीं, ता करके मैं तो टेस्ट नू ना करती सी। चल कोई नहीं राजू, तू टेंशन ना ले, मैनू पता टेस्ट जरूरी है, कोई नहीं आपां करा लांगे। हाँ जी गगन, वो तो मैं पता ही है कि तुम किन्ने केयरिंग हो। हाँ हाँ चल मैं मम्मी नाल दस दा। हाँ जी दस दो, मैं मम्मी नू फोन लाना। कर दे फोन। हाँ जी भाई। भाई किस्त लैनी है जी? किस्त यार कोई गल नहीं, भजे चलें कितने दे देंगे किस्त भी। दो महीने हो गए तुहाडी किस्त नहीं आई भाजी। यार मैं आपे तेरे भाजी नाल गल कर लूंगा, उत्थे दफ्तर जिहड़े बैठे होंदे आ। ठीक ठीक आ ठीक। होर कोई चाह पानी आ जा? नहीं बस भाई चलिए। राजू ने अपना ध्यान रखा कर, तो खान पीन वाल भी पूरा ध्यान दे, नाले मैनू बहुत खुशी होंदी मैं ताई बनन वाली हाँ। ध्यान दीदी मैं अपना सवाह रखना वा, ध्यान रखने लिए भी पैसा होना चाहिए वा, तो हम पैसे का तो घर में काल पिया वा, तो एक गगन की नौकरी तो भी भाजी करके छुट गई है। क्यों इन्होंने की किया गगन की नौकरी छुट गई जरी? तो भाजी कहते हैं कि 25 लाख का लोन ले लीए। 25 लाख का लोन उन्होंने कहा ही, तो बिच गगन की सलाह हैगी है ना, वह कहना ही विह हाई फाई करना वा, उन्होंने दाज I-20 देनी है, ये सारी सलाह गगन की ही कल उन्होंने देनी ही। जिदा मर्जी है दीदी, गल वे भाजी ने शुरू की ही, तो कसूर भी सारा उन्होंने ही आ, हम उन्होंने करके मेरे टेस्ट नहीं होने पे हैं। दुखो राज हूँ तू आवे ना उन्होंने कही जा, जो मूँह चाहता वह बोली जानी हाँ, इस गगन की तो सलाह हैगी ही, उन्हें क्यों कहा भी मैं I-20 देनी दाज वह भी तो उन्ना ही कसूर है। गगन तू कुछ कह नहीं रही क्योंकि तेरे घर वाला वा, हूँ कली गगन की नहीं ना नौकरी छुट्टी, वह भी तो घर बैठे ने वेले, उन्होंने नौकरी गई है। वैसे मैं तो तेरे को खुशी खुशी आई भी चल तेन वधाई दे दिनी हाँ, तू तो अगो कसूर क्ढन दिया भी भाजी का कसूर सारा, उन्होंने की करता बच्चे दे। एक डैडी हॉस्पिटल एडमिट आ, तो घर के खर्चे इन्ने आ, तो एक कर्जा इन्ना लाने वाला वा, मेरा तो इतने किसी ने नहीं ख्याल रखना, तो एक दोवे भरावान दिन नौकरियां चल गई वा, तो इतों चंगा मैं तो अपने पेके चल जाती हूँ। डैडी पहलो ही हॉस्पिटल एडमिट आ, दवाइया तेन पता कि खर्चा हुंदा पिया, मैं आप हुण काम करदा वेख के आया कोई लभ जे। हां जी गगन ये तो मैनूं पता वा, पर हुण मेरा भी तो तुहानूं फिकर होना चाहीदा वा ना। उधार फड़ो जिथो मर्जी फड़ो, मेनू नहीं पता, मेरे जरूर टेस्ट करवाओ ठीक है ना। संदीप बड़े कसूते फसे यार, पैसा किस पासों लभन नहीं डिया, उतों किश्त लैन वाले आ जाते, उतों डैडी की दवाइया से खर्चा हो ही जान डिया। तुम ठीक कह दे जे, पर मैं राज तो बहुत गुस्सा वा। क्यों? वो सारा कसूर हूँ ढाडा क्ढी जान दी है, सलाह उदो घर वाले ने दी ही, तो कही जानी हूँ भाजी ने सारी सलाह दी है, भाजी का कसूर आदि करके नौकरी चल गई है, ओदे करके साढ़े तो कर्जा चढ़ गया इन्ना, तो अपने घर वाले का नहीं पता उन्होंने सलाह तो उदो दोवे ने इकट्ठा नहीं मिलकर की थी ना, नाले I-20 देने लिए तो उन्हें कहा ही गगन ने। यार मैं अगे बड़ी टेंशन है संदीप, तू है खबर तो ना कि ना होर ना यार पाया कर, तो फिर मैं की करा तू वो करतूत दसनी आ, फिर तुम कहना नहीं वो चंगे है। चल कोई गल नहीं कह लेंदे यार, कोई गल नहीं हम की करना, फिर उन्होंने भी तो बेचारे उन्होंने पैसे की लोड़ ही आ। दवाई लाइए
ਤੇ ਨਾਲੇ ਤੇਰੇ ਟੈਸਟ ਜਿਹੜੇ ਕਰਨ ਵਾਲੇ ਉਹ ਵੀ ਜ਼ਰੂਰੀ ਹੈ। ਪਰ ਆਦਤ ਨੀ ਨਾ ਹੁੰਦੀ, ਪਹਿਲਾਂ ਕਿੰਨਾ ਵਧੀਆ ਰਹਿੰਦਾ ਸੀ ਅਸੀਂ। ਜਾ ਵੇਖੀ ਬਾਹਰ ਭਲਾ ਕੌਣ ਆਇਆ। ਗੱਲ ਸੁਣੀ ਇੱਕ ਮਿੰਟ। ਹਾਂਜੀ। ਉਹ ਜੇ ਬਾਹਰ ਕੋਈ ਕਿਸ਼ਤ ਵਾਲਾ ਹੋਊਗਾ ਨਾ ਤੇ ਉਹਨੂੰ ਕਹਿ ਦੀ ਵੀ ਤੇਜਿੰਦਰ ਘਰ ਹੈ ਨਹੀਂ ਹੈ। ਕੌਣ ਹੈਗਾ ਕਿਸ਼ਤ ਵਾਲਾ ਤੁਹਾਡੇ? ਹੋਰ ਕੌਣ? ਕਿੰਨਾ ਕੁ ਦਿਨ ਚੱਲਣਾ ਏਦਾਂ? ਮੇਰੇ ਕੋਲ ਰੋਜ਼ ਰੋਜ਼ ਜਵਾਬ ਨਹੀਂ ਦਿੱਤੇ ਜਾਂਦੇ ਹੈਗੇ, ਆਪੇ ਜਾ ਕੇ ਤੇ ਕਹਿ ਦਿਆ ਕਰੋ ਉਹਨਾਂ ਨੂੰ। ਕੀ ਵੇਖਦੇ ਜੇ, ਕਰਜ਼ਾ ਮੈਂ ਨਹੀਂ ਚੁੱਕਿਆ ਹੈਗਾ। ਘਰ ਚ ਲੜਾਈ ਪੀਂਦੀ ਰਹਿੰਦੀ, ਹੁਣ ਰਾਜ ਕਰੀ ਕੁਝ ਕਹਿ ਦਿੰਦੀ ਕਰੀ ਕੁਝ। ਦੀਦੀ ਇਹ ਕੀ ਕਰਨ ਲੱਗੇ ਹੋ? ਸੇਬ ਖਾਣ ਲੱਗੀ ਆ। ਇਹ ਮੇਰੇ ਵਾਸਤੇ ਲੈ ਕੇ ਆਇਆ, ਤੁਹਾਡੇ ਵਾਸਤੇ ਨਹੀਂ ਲੈ ਕੇ ਆਇਆ। ਪਤਾ ਨਹੀਂ ਉਹਨਾਂ ਨੇ ਕਿਹਦੇ ਕੋਲ ਦਸ ਹਜ਼ਾਰ ਪੈਸੇ ਫੜ ਕੇ ਲਿਆਂਦੇ ਨੇ। ਜੇ ਇੰਨਾ ਹੀ ਸ਼ੌਂਕ ਆ ਫਰੂਟ ਖਾਣ ਦਾ ਤੇ ਭਾਜੀ ਕੋ ਮੰਗਾ ਲਿਆ ਕਰੋ ਆਪਣੇ ਵਾਸਤੇ। ਚੁੱਕ ਆਪਣਾ ਸੇਬ, ਇੱਕ ਸੇਬ ਚ ਕਹਿਣਾ ਇਹ ਜਗ੍ਹਾ ਦੀ ਇੰਨੀ ਅਕਤ ਆ ਗਈ ਆ। ਕੀ ਰੌਲਾ ਪਾਇਆ ਤੁਸੀਂ, ਕੀ ਹੋ ਗਿਆ ਤੁਹਾਨੂੰ? ਕੁਝ ਨਹੀਂ ਮੰਮੀ ਜੀ, ਗਗਨ ਮੇਰੇ ਵਾਸਤੇ ਫਰੂਟ ਲੈ ਕੇ ਆਇਆ ਤੇ ਦੀਦੀ ਚੁੱਕ ਚੁੱਕ ਕੇ ਖਾਈ ਜਾਂਦੇ ਨੇ। ਘਰ ਵਿੱਚ ਕਿੰਨਾ ਸੋਹਣਾ ਮਾਹੌਲ ਸੀਗਾ, ਖੁੱਲ੍ਹਾ ਖਾਣ ਪੀਣ ਨੂੰ ਹੁੰਦਾ ਸੀਗਾ। ਕਦੀ ਕਿਸੇ ਨੇ ਇਹ ਨਹੀਂ ਕਿਹਾ ਵੀ ਆਹ ਮੈਂ ਲਿਆਂਦਾ ਅਤੇ ਆਹ ਤੂੰ ਲਿਆਂਦਾ। ਘਰ 'ਚੋਂ ਪੈਸਾ ਕੀ ਗਿਆ, ਘਰ ਦੀਆਂ ਤਾਂ ਖੁਸ਼ੀਆਂ ਹੀ ਚੱਲਦੀਆਂ ਸਾਰੀਆਂ। ਆ ਗਏ ਭਾਜੀ, ਮੈਂ ਤੁਹਾਡੀ ਵੇਟ ਕਰਨ ਦਿਆ ਸੀ। ਅੱਛਾ, ਇਹ ਘਰ? ਹਾਂ ਇਹੋ ਹੀ ਆ। ਚੱਲ ਆ ਜਾ ਭਲਾ, ਵੇਖਦੇ ਕਿੱਦਾਂ ਦੀ ਤੇਰੀ ਕਿਸ਼ਤ ਆ ਜੇ। ਸਤਿ ਸ਼੍ਰੀ ਅਕਾਲ ਭਾਜੀ, ਆ ਜਾਓ ਅੰਦਰ ਆ ਜਾਓ। ਨਹੀਂ ਬਸ ਹੁਣ ਅੰਦਰ ਕੀ ਆਉਣਾ, ਹੁਣ ਤਾਂ ਜਦੋਂ ਆਵਾਂਗੇ ਪੱਕੇ ਪੈਰੀ ਅੰਦਰ ਆਵਾਂਗੇ। ਨਹੀਂ ਕੀ ਗੱਲ ਹੋ ਗਈ ਭਾਅ ਜੀ? ਗੱਲ ਕੀ ਹੋਣੀ ਆ, ਮੰਡੇ ਨੂੰ 4 ਮਹੀਨੇ ਹੋ ਗਏ ਤੁਹਾਡੇ ਵੱਲ ਗੇੜੇ ਮਾਰਦੇ ਆ, ਨਾ ਤੁਸੀਂ ਕਿਸ਼ਤ ਦਿੰਦੇ ਹੋ ਨਾ ਉਹਦਾ ਫੋਨ ਚੱਕਦੇ ਹੋ। ਕਹਿੰਦਾ ਜਿਹਦੇ ਘਰ ਆ ਜਾਂ ਹੁੰਦੇ, ਕਹਿੰਦਾ ਅੰਦਰੋਂ ਤੁਹਾਡੀਆਂ ਆਵਾਜ਼ਾਂ ਆਉਂਦੀਆਂ ਹੁੰਦੀਆਂ, ਪਰਿਵਾਰ ਤੁਹਾਡਾ ਕਹਿੰਦਾ ਮੁੰਡੇ ਸਾਡੇ ਘਰ ਹੈ ਨਹੀਂ। ਭਾਅ ਜੀ ਦੇ ਦਾਂਗੇ ਪੈਸੇ, ਭੱਜ ਕੇ ਨਹੀਂ ਚੱਲੇ। ਤੁਹਾਨੂੰ ਪਤਾ ਲੋਕਡਾਊਨ ਲੱਗਾ, ਕਿੱਥੋਂ ਲਿਆਈਏ ਪੈਸੇ, ਸਾਰੇ ਕੰਮ ਕਾਰ ਤੇ ਬੰਦ ਪਏ ਆ। ਤੇ ਨਾਲੇ ਅਸੀਂ ਘਰ ਛੱਡ ਕੇ ਥੋੜ੍ਹੀ ਚੱਲ ਜਾਣਾ ਯਾਰ, ਨਾ ਦੇਸ਼ ਛੱਡ ਕੇ ਚੱਲ ਜਾਣਾ, ਇੱਥੇ ਰਹਿਣਾ ਵਾ। ਘਰ ਦੇਸ਼ ਤਾਂ ਅਸੀਂ ਤੁਹਾਨੂੰ ਛੱਡਣ ਵੀ ਨਹੀਂ ਦਿੰਦੇ, ਲੋਕਡਾਊਨ ਤੁਹਾਡੇ ਕੱਲਿਆਂ 'ਤੇ ਥੋੜ੍ਹੀ ਲੱਗਾ, ਸਾਡੇ 'ਤੇ ਵੀ ਲੱਗਾ, ਅਸੀਂ ਵੀ ਤਾਂ ਰਕਮ ਦੇ ਕੇ ਬੈਠੇ ਹਾਂ, ਲੋਕਡਾਊਨ 'ਤੇ ਸਾਰਿਆਂ ਮਤ ਇੱਕੋ ਜਿਹਾ ਹੀ ਆ। ਤੁਸੀਂ ਵੀ ਸਮਝੋ ਨਾ, ਅਸੀਂ ਕਿੱਥੋਂ ਪੈਸਾ ਲਿਆਈਏ। ਤੇ ਤੁਸੀਂ ਸਮਝੋ, ਮੈਂ ਕਿੱਥੋਂ ਦੇਵਾਂ, ਅਸੀਂ ਵੀ ਕਿੱਥੋਂ ਕਰਾ ਕੇ ਦਿੱਤੇ ਹੁੰਦੇ ਆ। ਜੇ ਟਰਮ ਐਂਡ ਕੰਡੀਸ਼ਨ ਦੇ ਵਿੱਚ ਲਿਖਿਆ ਆ, ਕੋਈ ਅਭੀ ਨਾ ਵੀ ਹੁੰਦੀ ਆ, ਕੁਛ ਵੀ ਹੁੰਦਾ ਆ, ਮੈਂ ਤੁਹਾਨੂੰ ਪਹਿਲੇ ਕਿਹਾ ਇਹ ਰੂਲ ਐਂਡ ਰੈਗੂਲੇਸ਼ਨ ਪੂਰੇ ਫੋਲੋ ਕਰਨੇ ਆ, ਕਿਸ਼ਤ ਕਿਸੇ ਵੀ ਹਾਲ ਤੱਕ ਨਹੀਂ ਟੁੱਟਣੀ ਚਾਹੀਦੀ ਸਾਡੀ। ਤੁਸੀਂ 3 ਲਗਾਤਾਰ ਕਿਸ਼ਤਾਂ ਨਹੀਂ ਦਿੱਤੀਆਂ, 3 ਮਹੀਨੇ ਹੋ ਗਏ ਮੁੰਡਾ ਤੁਹਾਡੇ ਵੱਲ ਲਗਾਤਾਰ ਫੇਰੇ ਮਾਰ ਰਿਹਾ। ਅਸੀਂ ਕਿਹੜਾ ਭੱਜ ਚੱਲੇ ਹਾਂ, ਕਿਤੇ ਦੇ ਦਾਂਗੇ ਪੈਸੇ? ਭੱਜਣ ਦਾ ਤੁਹਾਨੂੰ ਅਸੀਂ ਦਿੰਦੇ ਵੀ ਨਹੀਂ ਆ, ਤੁਹਾਡੇ ਹੱਥ ਵੱਢ ਕੇ ਤਾਂ ਅਸੀਂ ਪਹਿਲਾਂ ਛੁੱਟੇ ਹੋਏ ਨੇ, ਭੱਜਣ ਦਾ ਤੁਹਾਨੂੰ ਦਿੰਦੇ ਨਹੀਂ ਅਸੀਂ। ਦੇਖ ਵੀਰ, ਬਹੁਤੀਆਂ ਗੱਲਾਂ ਦਾ ਸਮਾਂ ਤਾਂ ਮੇਰੇ ਕੋਲ ਹਾਨੀ ਨਾ, ਮੈਂ ਬਹੁਤੀਆਂ ਗੱਲਾਂ ਕਰਨੀਆਂ ਨੇ, ਮੈਨੂੰ ਇੱਕੋ ਇੱਕ ਗੱਲ ਦੱਸ ਦੇ, ਤੁਸੀਂ ਅੱਜ ਸਾਨੂੰ ਇੱਥੇ ਕਿਸ਼ਤ ਦਿਓਗੇ ਅਤੇ ਜਾਂ ਤੁਹਾਨੂੰ ਦੋਨਾਂ ਵੀਰਾਂ ਨੂੰ ਘਰੋਂ ਬਾਹਰ ਕੱਢੀਏ। ਉਹ ਵੀਰ ਆਪਣਾ ਹਿਸਾਬ ਨਾ ਰਹਿ, ਬਹੁਤਾ ਨਾ ਬੋਲ, ਬੋਲਣ ਤੂੰ ਦਿਆਂਗੇ ਆਪਾਂ। ਖੜ ਜਾ ਖੜ ਜਾ, ਇਹਦਾ ਨਹੀਂ ਸਮਾਂ ਅਜੇ।
नहीं नहीं कोई गल नहीं वीर, देख यार तैनूं भी पता लॉकडाउन लग गया, दोवां भरावां दी साडी इनकम जिहड़ी बंद हो गई है। यार तू भी यार रब कोलों डर मासा, कित्थे जवाब देंगा इन्ना जाके, अजे हुण हुण भैण दे विआह ते इन्ने पैसे लगे आ, कित्थों लिआईए यार असीं किश्त, उत्थों बापू साडा हॉस्पिटल पिआ आ यार, इन्ना अत्याचार ना कर यार साडे ते। ਦੋਵਾਂ ਭਰਾਵਾਂ ਦੀ ਨੌਕਰੀ ਛੁੱਟ ਗਈ, ਉਹ ਟੈਨਸ਼ਨ ਲੈ ਕੇ ਬਿਮਾਰ ਹੋ ਗਿਆ, ਰੱਬ ਤੋਂ ਡਰੋ ਤੁਸੀਂ ਕਿਉਂ ਇੰਨਾ ਕਹਿਰ ਢਾਉਂਦੇ ਸਾਡੇ ਤੇ, ਤੁਹਾਨੂੰ ਮਾਸਾ ਰੱਬ ਤੋਂ ਡਰ ਨਹੀਂ ਲੱਗਦਾ? ਵੀਰ ਦੇਖੋ ਪਹਿਲੀ ਗੱਲ ਤੇ ਰੱਬ ਨਹੀਂ ਸਾਡੇ ਕੋਲ ਲੋਨ ਲੈਣ ਆਇਆ, ਠੀਕ ਆ, ਤੁਸੀਂ ਸਾਡੇ ਕੋਲ ਲੋਨ ਲਿਆ ਵਾ, ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਅਸੀਂ ਤੁਹਾਡੇ ਕੋਲ ਹੁਣ ਕਿਸ਼ਤਾਂ ਲੈਣ ਆਈਏ ਕਰੀਏ, ਸਾਡਾ ਇੱਕ ਮੁੰਡਾ ਆਉਂਦਾ ਰਿਹਾ 3 ਮਹੀਨੇ ਹੋ ਗਏ ਤੁਸੀਂ ਉਹਨੂੰ ਲਾਰੇ ਲੱਪੇ ਲਾਉਂਦੇ ਰਹੇ ਹੋ, ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਤੁਹਾਡਾ ਘਰ ਸਾਡੇ ਨਾਮ ਤੇ ਆ, ਅਸੀਂ ਘਰ ਦੇ ਵਿੱਚ ਕੁਝ ਵੀ ਕਰ ਸਕਦੇ ਹਾਂ, ਧੱਕਾ ਕਰਨ ਦੇ ਸਾਡੇ ਨਾਲ ਨਹੀਂ, ਕਾਸਤਾ ਧੱਕਾ 3 ਮਹੀਨੇ ਤਾਂ ਹੋ ਗਏ ਅੱਗੇ, ਕਾਹਦਾ ਧੱਕਾ ਕੀਤਾ, ਫਿਰ ਕੀ ਹੋ ਗਿਆ, ਮਿਸ ਹੋ ਗਿਆ ਕਿਸ਼ਤਾਂ ਤੇ, ਅਸੀਂ ਭੱਜ ਥੋੜੀ ਚੱਲੇ ਕਿਤੇ, ਘਰ 3 ਹੋ ਗਿਆ ਨਾ ਮਿਸ, ਤੁਹਾਨੂੰ ਪਹਿਲੇ ਦਿਨ ਤੋਂ ਹੀ ਲੈਣ ਤੋਂ ਹੀ ਪਹਿਲਾਂ ਅਸੀਂ ਕਿਹਾ ਸੀ 3 ਮਿਸ ਹੋ ਗਈਆਂ, ਇੱਕ ਹੁੰਦੀ ਕੋਈ ਗੱਲ ਨਹੀਂ, ਕਿਸ਼ਤ ਦੇ ਵਿਆਜ ਨੂੰ ਵਿਆਜ ਪਈ ਜਾਣਾ, ਤੇਰੇ ਕੋਲ ਕਿਸ਼ਤਾਂ ਤਾਂ ਦੇਣੀ ਹੁੰਦੀਆਂ, ਤੂੰ ਵਿਆਜ ਦਾ ਵਿਆਜ ਕਿੱਥੋਂ ਦੇ ਦੇਗਾ ਯਾਰ, ਕਿਉਂ ਦੀ ਇਹਨਾਂ ਧੱਕਾ ਕਰਨ ਡੇ ਜੇ, ਯਾਰ ਰੱਬ ਕੋਲੋਂ ਡਰੋ ਮਾਸਾ, ਯਾਰ ਤੁਹਾਡਾ ਕੰਮ ਹੀ ਇਹੋ ਆ, ਫਿਰ ਕੀ ਹੋ ਗਿਆ ਕਿਸ਼ਤਾਂ ਮਿਸ ਹੋ ਗਈਆਂ ਤੇ, ਸ਼ਰਮ ਕਰੋ ਯਾਰ ਤੁਸੀਂ ਕੁਛ, ਧੱਕਾ ਯਾਰ ਅਸੀਂ ਕਰਨੇ ਕੌਲ ਵੀਰ, ਇਹਨਾਂ ਨੇ ਇੱਦਾਂ ਨਹੀਂ ਮੰਨਣਾ, ਅਰਸ਼ ਚੱਲ ਚੁੱਕਣ ਵਾਲਾ ਸਮਾਨ ਤੇ ਬਾਹਰ ਸੁੱਟ, ਅਸੀਂ ਯਾਰ ਕਿਉਂ ਇੰਨਾ ਗੱਲ ਕਰ ਰਹੇ ਹਾਂ, ਤੁਸੀਂ ਅੱਗੋਂ ਜ਼ਿਆਦਾ ਰੌਲਾ ਪਾਉਣ ਦੇ ਸਾਡੇ ਨਾਲ, ਨਹੀਂ ਨਹੀਂ ਵੀਰ ਆਪਣੀ ਫਾਈਲ ਦੇ ਨਾਲ ਟਾਈਮ ਨਾ ਗਿਆ, ਗੱਲ ਕਰੋ ਹੁਣ, ਕੋਈ ਕਿਸ਼ਤ ਨਹੀਂ ਚਾਹੀਦੀ, ਕੋਈ ਕਿਸ਼ਤ ਨਹੀਂ ਚਾਹੀਦੀ ਸਾਨੂੰ, ਯਾਰ ਕਿਉਂ ਕਰਨ ਡੇ ਜੇ ਇੱਦਾਂ, ਯਾਰ ਥੋੜ੍ਹੀ ਬਹੁਤੀ ਤਾਂ ਸ਼ਰਮ ਕਰੋ, ਰੱਬ ਕੋਲੋਂ ਡਰੋ ਯਾਰ, ਯਾਰ ਫਿਰ ਕੀ ਹੋ ਗਿਆ ਜੇ ਮੰਨ ਲਓ 2 ਮਹੀਨੇ ਦੀਆਂ ਕਿਸ਼ਤਾਂ ਟੁੱਟ ਗਈਆਂ ਤੇ, ਯਾਰ ਤੁਸੀਂ ਵੀ ਘਰ ਪਰਿਵਾਰ ਵਾਲੇ ਜੇ, ਤੁਹਾਡੇ ਵੀ ਬੀਵੀ ਬੱਚੇ ਆ, ਤੁਸੀਂ ਤਾਂ ਯਾਰ ਘਰੋਂ ਸਮਾਨ ਚੁੱਕ ਕੇ ਬਾਹਰ ਸੁੱਟਣ ਲੱਗ ਪਏ, ਕੁਝ ਤਾਂ ਸ਼ਰਮ ਕਰੋ ਮੇਰਾ ਭਰਾ। ਸਰਦਾਰ ਸਾਹਿਬ ਸ਼ਰਮ ਦੀ ਗੱਲ ਕਰਨ ਦੇ ਹੋ, ਪਹਿਲੇ ਆਪਦੇ ਅੰਦਰ ਝਾਤੀ ਮਾਰ ਕੇ ਵੇਖੋ, ਉਹ ਦਿਨ ਯਾਦ ਕਰੋ ਜਦੋਂ ਮੇਰੇ ਦਫ਼ਤਰ ਆਏ ਸੀ, 25 ਲੱਖ ਰੁਪਈਆ ਖੜ੍ਹੇ ਪੈਰ ਤੁਹਾਨੂੰ ਕਰਕੇ ਦਿੱਤਾ ਸੀ, ਉਦੋਂ ਤੁਸੀਂ ਵੱਡੀਆਂ ਵੱਡੀਆਂ ਮਾਰਦੇ ਦੋਨੇ ਭਰਾ ਆ ਗਏ, ਅਤੇ ਸ਼ਰਮ ਉਹ ਗੱਲ ਦੀ ਕਰੋ ਜਦੋਂ ਤੁਸੀਂ ਅੱਡੀਆਂ ਚੁੱਕ ਚੁੱਕ ਫਾ ਲਿਆ, ਇੱਕ ਵਿਆਹ ਕਰਨ ਖਾਤਰ, ਝੂਠੀ ਸ਼ਾਨੋ ਸੌਕਤ ਦੇ ਖਾਤਰ, ਲੋਕ ਦਿਖਾਵੇ ਖਾਤਰ 25 ਲੱਖ ਰੁਪਈਆ ਮੇਰੇ ਦਫ਼ਤਰੋਂ ਲੈ ਕੇ ਗਏ ਸੀ ਵਿਆਹ ਕਰਨ ਲਈ ਭੈਣ ਦਾ, ਜਿਹਦੀ ਬਿਲਕੁਲ ਲੋੜ ਨਹੀਂ ਸੀ, ਝੂਠੇ ਵਿਖਾਵੇ ਖਾਤਰ ਤੁਸੀਂ ਇੰਨਾ ਜ਼ਿਆਦਾ ਖਰਚਾ ਕੀਤਾ ਜਿਹੜਾ ਕਿ ਹੁਣ ਤੁਹਾਡੇ ਕੋਲ ਸਮੇਟਿਆ ਨਹੀਂ ਜਾ ਰਿਹਾ, ਕੁਝ ਕੋਲੋਂ ਵੀ ਲਾਏ ਹੋਣਗੇ, ਰੱਬ ਦਾ ਖੌਫ ਸਰਦਾਰ ਸਾਹਿਬ ਤੁਹਾਨੂੰ ਨਹੀਂ ਆਇਆ ਜਦੋਂ 25 ਲੱਖ ਰੁਪਈਆ ਤੁਸੀਂ ਵਿਆਹ ਦੇ ਉੱਤੇ ਲਾ ਛੱਡਿਆ, ਅਤੇ ਜਿਹੜੇ ਰਿਸ਼ਤੇਦਾਰਾਂ ਨੂੰ ਬੇਵਿਖਾਵੇ ਵਿਖਾਉਣ ਖਾਤਰ ਤੁਸੀਂ ਲੱਖਾਂ ਰੁਪਈਏ ਲਾ ਦਿੱਤੇ, ਅੱਜ ਕਰੋ ਹਾਂ ਇੱਕ ਨੂੰ ਮੇਰੇ ਸਾਹਮਣੇ ਫੋਨ, ਕਹੋ ਹਾਂ ਭਲਾ ਤੁਹਾਡੀ ਕਿਸ਼ਤ ਦੇ ਦੇ, ਕੋਈ ਨਹੀਂ ਦੇਣ ਆਏਗਾ, ਮੇਰੇ ਕੋਲ ਲਿਖਾ ਲਓ ਇੱਕ ਰਿਸ਼ਤੇਦਾਰ ਵੀ ਤੁਹਾਡੀ ਕਿਸ਼ਤ ਨਹੀਂ ਦੇਵੇਗਾ, ਅਤੇ ਤੁਸੀਂ ਇੰਨਾ ਖਰਚਾ ਉਹਨਾਂ ਵਾਸਤੇ ਕਰ ਛੱਡਿਆ, ਸਰਦਾਰ ਸਾਹਿਬ ਅੱਡੀਆਂ ਚੁੱਕ ਚੁੱਕ ਫਾਹ ਤੁਸੀਂ ਆਪ ਲਿਆਇਆ, ਮੈਂ ਤਾਂ ਹਰ ਸਮੇਂ ਤੁਹਾਨੂੰ ਸਮਝਦਾਰ ਸੂਝਵਾਨ ਸਮਝਦਾ ਸਾਂ, ਤੁਸੀਂ ਨੌਕਰੀ ਵਾਲੇ ਸੀ, ਪਰ ਤੁਸੀਂ ਮਾਫ਼ ਕਰਨਾ, ਗੁੱਸਾ ਨਾ ਕਰਨਾ ਮੇਰੀ ਗੱਲ ਦਾ, ਤੁਸੀਂ ਸਮਝਦਾਰ ਨਹੀਂ, ਤੁਸੀਂ ਸਭ ਤੋਂ ਵੱਡੇ ਮੂਰਖ ਨਿਕਲੇ ਜਿਨ੍ਹਾਂ ਨੇ ਫੋਕੀ ਸ਼ਾਨੋ ਸ਼ੌਕਤ ਖਾਤਰ ਇੰਨਾ ਖਰਚਾ ਕਰ ਛੱਡਿਆ, ਸਾਨੂੰ ਹਮੇਸ਼ਾ ਅਤੇ ਹਮੇਸ਼ਾ ਸਿਰਫ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਨੇ, ਵਾਧੂ ਘਾਟੂ ਕੁਛ ਨਹੀਂ ਕਰਨਾ ਚਾਹੀਦਾ, ਜਿੰਨਾ ਰੱਬ ਨੇ ਦਿੱਤਾ ਉਹਦੇ ਵਿੱਚ ਖੁਸ਼ ਰਹੋ, ਉਹ ਤੋਂ ਵੱਧ ਕਰਨ ਦਾ ਕਦੇ ਨਾ ਸੋਚੋ, ਕਿਉਂਕਿ ਉਹਨੇ ਤੁਹਾਡੇ ਲਈ ਹਮੇਸ਼ਾ ਬਿਹਤਰ ਸੋਚਿਆ, ਅਤੇ ਮੈਨੂੰ ਰੱਬ ਦਾ ਖੌਫ ਕੀ ਹੁੰਦਾ ਨਾ ਦੱਸੋ, ਕਿਉਂਕਿ ਮੇਰਾ ਘਰ ਪਰਿਵਾਰ ਇਸੇ ਕਾਰੋਬਾਰ ਨਾਲ ਚੱਲਦਾ, ਇਹ ਮੇਰਾ ਕੀਤਾ ਆ, ਇਹ ਮੇਰਾ ਧਰਮ ਆ, ਇਹ ਮੇਰਾ ਕਰਮ ਆ, ਮੈਂ ਇਹ ਕਰਦਾ ਤਾਂ ਮੇਰੇ ਵਾਲ ਬੱਚੇ ਰੋਟੀ ਖਾਂਦੇ ਨੇ, ਅਤੇ ਜੇ ਮੈਂ ਤੁਹਾਡੇ ਵਾਂਗੂ ਸਾਰਿਆਂ ਨੂੰ ਇੱਦਾਂ ਕਿਸ਼ਤਾਂ ਛੱਡਣ ਲੱਗ ਗਿਆ, ਫਿਰ ਉਹ ਤਾਂ ਭੁੱਖੇ ਮਰ ਗਏ ਨਾ, ਉਹ ਕੀ ਖਾਣਗੇ, ਹੁਣ ਮੈਨੂੰ ਨਾ ਰੋਕੋ, ਮੈਨੂੰ ਮੇਰਾ ਕੰਮ ਕਰ ਲੈਣ ਦਿਓ, ਅਰਸ਼ ਕੱਢ ਪੁੱਤਰ ਸਮਾਨ ਬਾਹਰ, ਨਹੀਂ ਭਾਜੀ ਆ ਵੇਖੋ ਹੱਥ ਜੋੜੇ ਸਮਾਨ ਨਾ ਸੁੱਟੋ, ਹੁਣ ਕੋਈ ਫਾਇਦਾ ਨਹੀਂ ਗਗਨ, ਗਲਤੀ ਯਾਰ ਸਾਡੀ ਆਪਣੀ ਹੈ, ਭਾਜੀ ਕਿੰਨੀ ਮਿਹਨਤ ਨਾਲ ਡੈਡੀ ਹੁਣਾਂ ਨੇ ਘਰ ਬਣਾਇਆ ਸੀ ਯਾਰ, ਤੁਹਾਡੀ ਮੂਰਖਤਾ ਕਰਕੇ ਘਰ ਵੀ ਜਾਂਦਾ ਰਿਹਾ,